ਇੱਕ ਖਤਰਨਾਕ ਵਾਇਰਸ ਪੂਰੀ ਤੇਜ਼ੀ ਨਾਲ ਦੁਨੀਆ ਵਿੱਚ ਫੈਲ ਰਿਹਾ ਹੈ। ਇਸ ਵਾਇਰਸ ਦੇ ਕੇਸ 116 ਦੇਸ਼ਾਂ ਵਿੱਚ ਦਰਜ ਕੀਤੇ ਗਏ ਹਨ, ਇਨਕਲੂਡਿੰਗ ਇੰਡੀਆ। ਵਰਲਡ ਹੈਲਥ ਐਸੋਸੀਏਸ਼ਨ ਨੇ ਇਹ ਅਲਰਟ ਜਾਰੀ ਕੀਤਾ ਹੈ ਕਿ ਜੇਕਰ ਇਸ ਵਾਇਰਸ ਨੂੰ ਜਲਦੀ ਤੋਂ ਜਲਦੀ ਕੰਟਰੋਲ ਨਾ ਕੀਤਾ ਗਿਆ ਤਾਂ ਇਹ ਅਗਲੀ ਮਹਾਮਾਰੀ ਵਿੱਚ ਤਬਦੀਲ ਹੋ ਸਕਦਾ ਹੈ। ਪਿਛਲੇ ਹਫ਼ਤੇ ਹੀ WHO ਦੇ ਡਾਇਰੈਕਟਰ ਨੇ ਇਹ ਐਲਾਨ ਕੀਤਾ ਹੈ ਕਿ ਇੱਕ ਖਤਰਨਾਕ ਵਾਇਰਸ ਐਮਪੌਕਸ, ਜੋ ਕਿ ਹੁਣ ਤੱਕ ਸਿਰਫ ਅਫਰੀਕਾ ਦੇ ਸਿਰਫ ਇੱਕ ਹੀ ਦੇਸ਼ ਕੀਨੀਆ ਨੂੰ ਇਫੈਕਟ ਕਰ ਰਿਹਾ ਸੀ, ਪਰ ਹੁਣ ਪੂਰੀ ਦੁਨੀਆ ਵਿੱਚ ਫੈਲ ਚੁੱਕਾ ਹੈ। ਇਸ ਤੋਂ ਪਹਿਲਾਂ ਇਸ ਵਾਇਰਸ ਨੇ 2022 ਵਿੱਚ ਪੂਰੀ ਦੁਨੀਆ ਵਿੱਚ ਫੈਲਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਸ ਵਾਰ ਇਸ ਵਾਇਰਸ ਦਾ ਇੱਕ ਨਵਾਂ ਸਟ੍ਰੇਨ ਆਇਆ ਹੈ ਜੋ ਕਿ ਪਹਿਲਾਂ ਨਾਲੋਂ ਜ਼ਿਆਦਾ ਪਾਵਰਫੁਲ ਅਤੇ ਵਾਇਰਲੈਸ ਹੈ। ਇਹਨਾਂ ਪਾਵਰਫੁਲ ਕਿ ਵਿਦਿਨ ਮੰਥਸ ਇਸ ਵਾਇਰਸ ਨੇ ਸੈਂਟਰਲ ਅਫਰੀਕਾ ਦੇ ਕੋਂਗੋ ਤੋਂ ਫੈਲਣਾ ਸ਼ੁਰੂ ਕਰਕੇ ਹੁਣ ਅਫਰੀਕਾ ਦੇ ਇਹਨਾਂ 12 ਦੇਸ਼ਾਂ ਦੇ ਵਿੱਚ, ਇਸ ਦੇ ਨਾਲ ਯੂਰਪ ਦੇ ਸਵੀਡਨ, ਸਾਊਦੀ ਅਰੇਬੀਆ ਅਤੇ ਫਿਲੀਪੀਨ ਵਿੱਚ ਫੈਲ ਚੁੱਕਾ ਹੈ। ਐਸਟੀਮੇਟ ਦੱਸਦੇ ਹਨ ਕਿ ਐਮਪੌਕਸ ਦਾ ਨਵਾਂ ਵਾਇਰਸ ਕੋਵਿਡ ਤੋਂ 7 ਗੁਣਾ ਜ਼ਿਆਦਾ ਡੈਡਲੀ ਹੈ। ਥੋੜਾ ਸਮਾਂ ਪਹਿਲਾਂ ਹੀ ਪ੍ਰਾਈਮ ਮਿਨਿਸਟਰ ਦੇ ਪ੍ਰਿੰਸੀਪਲ ਸੈਕਟਰੀ PK ਮਿਸ਼ਰਾ ਨੇ ਇੱਕ ਅਰਜੈਂਟ ਮੀਟਿੰਗ ਬੁਲਾਈ, ਜਿਸ ਵਿੱਚ ਉਸਨੇ ਦਿੱਲੀ, ਜਿੱਥੇ ਸਭ ਤੋਂ ਜ਼ਿਆਦਾ ਇੰਟਰਨੈਸ਼ਨਲ ਟਰੈਵਲ ਇੰਡੀਆ ਵਿੱਚ ਆਉਂਦੇ ਹਨ, ਉੱਥੇ 3 ਮੇਜਰ ਹਸਪੀਟਲ ਰਾਮ ਮਨੋਹਰ ਲੋਹੀਆ, ਸਫਦਰਜੰਗ ਅਤੇ ਲੇਡੀ ਹਰਦ ਹਸਪੀਟਲ ਵਿੱਚ ਲੋਕਾਂ ਨੂੰ ਕੁਆਰੰਟਾਈਨ ਕਰਨ ਲਈ ਤਿਆਰ ਰਹਿਣ ਦੀ ਚੇਤਾਵਨੀ ਦਿੱਤੀ ਹੈ। ਇਸ ਦੇ ਨਾਲ ਹੀ ਉਸਨੇ ਬਾਕੀ ਸਟੇਟਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਵੀ ਆਪਣੇ ਹਸਪੀਟਲਸ ਨੂੰ ਇਸ ਨਵੀਂ ਮਹਾਮਾਰੀ ਦੇ ਲਈ ਤਿਆਰ ਰੱਖਣ। ਅੱਜ ਤੋਂ 2 ਸਾਲ ਪਹਿਲਾਂ 2022 ਵਿੱਚ ਐਮਪੌਕਸ ਦਾ ਇੱਕ ਲੈਸ ਆਊਟਬ੍ਰੇਕ ਆ ਕੇ ਜਾ ਚੁੱਕਾ ਹੈ, ਜਿਸ ਨੇ ਦੁਨੀਆ ਭਰ ਵਿੱਚ 1 ਲੱਖ ਲੋਕਾਂ ਨੂੰ ਇਫੈਕਟ ਕੀਤਾ ਸੀ। ਪਰ ਐਮਪੌਕਸ ਵਾਇਰਸ ਦਾ ਇਸ ਵਾਰ ਵਾਲਾ ਵੇਰੀਏਸ਼ਨ ਪਹਿਲੇ ਨਾਲੋਂ ਕਾਫੀ ਜ਼ਿਆਦਾ ਸਟਰੋਂਗ ਹੈ। ਕਿ ਇਸ ਵਾਰ ਆਇਆ ਹੋਇਆ ਐਮਪੌਕਸ ਦਾ ਵਾਇਰਸ ਇੰਨਾ ਸਟਰੋਂਗ ਹੈ ਕਿ ਮਾਰਚ 2022 ਵਾਲੇ ਕੋਵਿਡ ਵਾਇਰਸ ਵਾਂਗ ਬਹੁਤ ਤੇਜ਼ੀ ਨਾਲ ਫੈਲੇਗਾ ਅਤੇ ਗਲੋਬਲ ਪੈਂਡੇਮਿਕ ਦਾ ਕਾਰਨ ਬਣੇਗਾ। ਕਿ ਅਸੀਂ ਇਸ ਵਾਰ ਫਿਰ ਤੋਂ 2 ਸਾਲ ਦੇ ਲਾਕਡਾਊਨ ਵਿੱਚ ਧੱਕ ਦਿੱਤੇ ਜਾਵਾਂਗੇ? ਕੀ ਕੋਵਿਡ ਵਾਂਗ ਇਹ ਜਾਨਲੇਵਾ ਸਾਬਤ ਹੋਵੇਗਾ? ਕੀ ਸਾਡੇ ਕੋਲ ਇਸ ਦੀ ਕੋਈ ਵੈਕਸੀਨ ਮੌਜੂਦ ਹੈ? ਇਹ ਇੱਕ ਦੇਸ਼ ਤੋਂ ਅਚਾਨਕ ਪੂਰੀ ਦੁਨੀਆ ਵਿੱਚ ਕਿਵੇਂ ਫੈਲ ਗਿਆ, ਜਾਂ ਇਸ ਨਾਲ ਕੋਈ ਛੇੜਖਾਨੀ ਕੀਤੀ ਗਈ ਹੈ? ਕੀ ਕਰ ਸਕਦੇ ਹਾਂ ਇਸ ਤੋਂ ਬਚਣ ਲਈ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਆਸਾਨ ਤਰੀਕੇ ਨਾਲ ਅਸੀਂ ਇਸ ਵੀਡੀਓ ਵਿੱਚ ਐਕਸਪਲੇਨ ਕਰਾਂਗੇ। ਗੱਲ ਸ਼ੁਰੂ ਕਰਦੇ ਹਾਂ ਐਮਪੌਕਸ ਦੇ ਇਤਿਹਾਸ ਤੋਂ। 1958 ਦੀ ਗੱਲ ਹੈ। ਡੈਨਮਾਰਕ ਦੇ ਕੁਝ ਵਿਗਿਆਨੀਆਂ ਨੇ ਆਪਣੀ ਪੋਲੀਓ ਵੈਕਸੀਨ ਟੈਸਟ ਕਰਨ ਲਈ ਸਿੰਗਾਪੁਰ ਤੋਂ ਕੁਝ ਮੈਕਾਕ ਮੌਂਕੀ ਮੰਗਵਾਏ। ਜਦੋਂ ਉਹ ਮੌਂਕੀ ਡੈਨਮਾਰਕ ਪਹੁੰਚੇ ਤਾਂ ਉਹਨਾਂ ਵਿਗਿਆਨੀਆਂ ਨੇ ਦੇਖਿਆ ਕਿ ਉਹਨਾਂ ਬਾਂਦਰਾਂ ਵਿੱਚੋਂ ਇੱਕ ਬਾਂਦਰ ਨੂੰ ਸੀਰੀਅਸ ਵਾਇਰਲ ਇਨਫੈਕਸ਼ਨ ਵਰਗੇ ਸਿੰਪਟਮਸ ਹਨ, ਜਿਵੇਂ ਕਿ ਤੇਜ਼ ਬੁਖਾਰ, ਮਸਲ ਪੇਨ, ਸਕਿਨ ਲੀਜ਼ਨ ਵਗੈਰਾ। ਜਦੋਂ ਉਹਨਾਂ ਵਿਗਿਆਨੀਆਂ ਨੇ ਉਸ ਬਾਂਦਰ ਦੇ ਸਕਿਨ ਲੀਜ਼ਨ ਦੇ ਸਿੰਪਲ ਕਲੈਕਟ ਕਰਕੇ ਟੈਸਟ ਕੀਤਾ ਤਾਂ ਪਤਾ ਲੱਗਿਆ ਕਿ ਉਹ ਬਾਂਦਰ ਅਸਲ ਵਿੱਚ ਇੱਕ ਨਵੇਂ ਅਨੋਖੇ ਕਿਸਮ ਦੇ ਪੌਕਸ ਵਾਇਰਸ ਨਾਲ ਇਨਫੈਕਟ ਹੈ। ਇਸ ਤੋਂ ਹੀ ਉਸ ਵਾਇਰਸ ਦਾ ਨਾਂ ਰੱਖਿਆ ਗਿਆ ਐਮਪੌਕਸ ਵਾਇਰਸ, ਯਾਨੀ ਕਿ ਮੌਂਕੀ ਪੌਕਸ ਵਾਇਰਸ। ਪਰ ਇਹ ਵਾਇਰਸ ਬਾਂਦਰਾਂ ਤੋਂ ਇਨਸਾਨਾਂ ਵਿੱਚ ਕਿਵੇਂ ਪਹੁੰਚਿਆ? ਅੱਜ ਲਗਭਗ 70 ਸਾਲ ਬਾਅਦ ਇਸ ਤਰ੍ਹਾਂ ਦਾ ਕੀ ਹੋਇਆ ਕਿ ਅਚਾਨਕ ਇਸ ਵਾਇਰਸ ਨੇ ਇੰਨਾ ਖਤਰਨਾਕ ਰੂਪ ਧਾਰਨ ਕਰ ਲਿਆ ਹੈ? ਇਸ ਐਮਪੌਕਸ ਵਾਇਰਸ ਦਾ ਸਭ ਤੋਂ ਪਹਿਲਾ ਹਿਊਮਨ ਵਿਕਟਿਮ ਸੀ ਡੈਮੋਕ੍ਰੈਟਿਕ ਰਿਪਬਲਿਕ ਆਫ ਕੋਂਗੋ ਵਿੱਚ ਰਹਿਣ ਵਾਲਾ ਇੱਕ 9 ਸਾਲ ਦਾ ਗਰੀਬ ਟਰਾਈਬਲ ਬੱਚਾ। ਇਸ ਬੱਚੇ ਦਾ ਪੂਰਾ ਕਬੀਲਾ ਐਮਪੌਕਸ ਦੇ ਇਨਫੈਕਟਡ ਬਾਂਦਰਾਂ ਨਾਲ ਕਾਫੀ ਕਲੋਜ਼ ਸੀ। ਬੇਸਿਕਲੀ ਉਸ ਕਬੀਲੇ ਦੇ ਲੋਕਾਂ ਦੇ ਸਰੀਰ ਇਸ ਵਾਇਰਸ ਲਈ ਐਕਸਪੈਰੀਮੈਂਟ ਲੈਬੋਰੇਟਰੀ ਵਾਂਗ ਸੀ, ਜਿਸ ਵਿੱਚ ਉਹ ਹਿਊਮਨ ਨੂੰ ਇਫੈਕਟ ਕਰਨ ਦੇ ਹਿਸਾਬ ਨਾਲ ਡਿਵੈਲਪ ਹੋਣ ਲੱਗੇ। ਉਹਨਾਂ ਵਿੱਚੋਂ ਹੀ ਇੱਕ ਵੇਰੀਏਸ਼ਨ ਵਾਇਰਸ ਇੰਨਾ ਪਰਫੈਕਟ ਬਣਿਆ ਕਿ ਉਸਨੇ ਉਸ ਬੱਚੇ ਦੀ ਜਾਨ ਲੈ ਲਈ। ਅਨਫੋਰਚੂਨੇਟਲੀ ਇਹ ਤਾਂ ਬਸ ਸ਼ੁਰੂਆਤ ਹੀ ਸੀ। ਇਸ ਤੋਂ ਬਾਅਦ ਇਹ ਵਾਇਰਸ 2 ਮੇਜਰ ਗਰੁੱਪਸ ਵਿੱਚ ਚੇਂਜ ਹੋ ਗਿਆ, ਕਲੇਡ 1 ਅਤੇ ਕਲੇਡ 2। ਕਲੇਡ 1 ਨੌ ਕੋਂਗੋ ਬੇਸ ਕਲੇਡ, ਜੋ ਮੋਸਟਲੀ ਕੋਂਗੋ ਵਿੱਚ ਹੀ ਕੰਸਟੇਟ ਸੀ। ਇਹਨਾਂ ਵਿੱਚੋਂ ਕਲੇਡ 1 ਜ਼ਿਆਦਾ ਸੀਰੀਅਸ ਸਿੰਪਟਮਸ ਦਿਖਾਉਂਦਾ ਸੀ ਕਲੇਡ 2 ਦੇ ਕੰਪੇਅਰਡ। ਇਸ ਲਈ ਕਲੇਡ 1 ਬਾਰਡਰ ਕ੍ਰਾਸ ਕਰਦੇ ਸਮੇਂ ਫੜਿਆ ਜਾਂਦਾ ਹੈ। ਕਲੇਡ 1 ਤੋਂ ਪੀੜਤ ਵਿਅਕਤੀ ਦੂਰ ਦੂਰ ਤੱਕ ਮਾਈਗ੍ਰੇਟ ਨਹੀਂ ਕਰ ਸਕਦੇ ਅਤੇ ਕਲੇਡ 2 ਘੱਟ ਸਿੰਪਟਮਸ ਦਿਖਾਉਂਦਾ ਹੈ, ਇਸ ਲਈ ਇਸ ਤੋਂ ਪੀੜਤ ਵਿਅਕਤੀ ਆਸਾਨੀ ਨਾਲ ਮਾਈਗ੍ਰੇਟ ਕਰ ਲੈਂਦੇ ਹਨ। ਕਲੇਡ 2 ਦੇ ਲਗਾਤਾਰ ਐਕਸਪੋਜ਼ ਹੋਣ ਦੀ ਵਜ੍ਹਾ ਨਾਲ ਇੰਨੇ ਦਸ਼ਕਾਂ ਵਿੱਚ ਹੁਣ ਸਾਡਾ ਹਿਊਮਨ ਸਿਸਟਮ ਵੀ ਇਸ ਨਾਲ ਲੜਨਾ ਸਿੱਖ ਚੁੱਕਾ ਹੈ। ਪਰ ਕਲੇਡ 1 ਅੱਜ ਵੀ ਕੋਂਗੋ ਨੂੰ ਛੱਡ ਕੇ ਬਾਕੀ ਦੇਸ਼ਾਂ ਦੇ ਲਈ ਇੱਕਦਮ ਨਵਾਂ ਵਾਇਰਸ ਹੈ, ਮਤਲਬ ਕਿ ਸਾਡਾ ਹਿਊਮਨ ਸਿਸਟਮ ਉਸ ਨਾਲ ਲੜਨ ਲਈ ਤਿਆਰ ਨਹੀਂ ਹੈ। ਇਹ ਹੀ ਵਜ੍ਹਾ ਹੈ ਕਿ ਅੱਜ ਕਲੇਡ 2 ਵਿੱਚ ਮਰਨ ਵਾਲਿਆਂ ਦੀ ਗਿਣਤੀ 100 ਵਿੱਚੋਂ 1 ਹੈ, ਪਰ ਕਲੇਡ 1 ਦੇ ਇਫੈਕਟ ਤੋਂ ਮਰਨ ਵਾਲਿਆਂ ਦੀ ਗਿਣਤੀ 100 ਵਿੱਚੋਂ 10 ਹੈ, ਜੋ ਕਿ ਹਾਈ ਹੈ। ਹੁਣ ਇਹ ਹੈ ਕਿ 2024 ਵਿੱਚ ਜੋ ਐਮਪੌਕਸ ਦਾ ਵਾਇਰਸ ਵੇਰੀਏਸ਼ਨ ਫੈਲ ਰਿਹਾ ਹੈ, ਇਹ ਇਸ ਕਲੇਡ 1 ਦਾ ਵੇਰੀਏਸ਼ਨ ਹੈ, ਜੋ ਕੋਂਗੋ ਤੋਂ ਬਾਹਰ ਹੌਲੀ ਹੌਲੀ ਕਰਕੇ ਅਫਰੀਕਾ, ਯੂਰਪ, ਮਿਡਲ ਈਸਟ ਅਤੇ ਏਸ਼ੀਆ ਵਿੱਚ ਆਪਣੇ ਪੈਰ ਪਸਾਰ ਰਿਹਾ ਹੈ। ਕੀ ਇੰਡੀਆ ਸੇਫ ਹੈ? ਇਸ ਬਾਰੇ ਦੱਸਦੇ ਹਾਂ। ਅੱਜ ਤੋਂ 2 ਸਾਲ ਪਹਿਲਾਂ 2022 ਵਿੱਚ UAE ਤੋਂ ਸਿਰਫ ਇੱਕ ਇਨਫੈਕਟਡ ਯੰਗ ਲੜਕਾ ਕੇਰਲਾ ਆਇਆ ਸੀ। ਜਲਦੀ ਹੀ ਉਸਨੇ 25 ਲੋਕਾਂ ਨੂੰ ਇਫੈਕਟ ਕਰ ਦਿੱਤਾ ਸੀ ਅਤੇ ਇੱਕ ਦੀ ਮੌਤ ਵੀ ਹੋ ਗਈ ਸੀ।
ਇਸ ਵਿੱਚ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਇਹ ਲੜਕਾ ਲੈਸ ਸੀਰੀਅਸ ਕਲੇਡ 2 ਤੋਂ ਇਫੈਕਟਡ ਸੀ, ਪਰ ਜੇਕਰ ਇਸ ਤਰ੍ਹਾਂ ਦੀ ਲਾਪਰਵਾਹੀ ਕਲੇਡ 1 ਦੇ ਨਾਲ ਕੀਤੀ ਗਈ ਤਾਂ ਉਸ ਦਾ ਅਸਰ ਬਹੁਤ ਬੁਰਾ ਹੋ ਸਕਦਾ ਹੈ। ਇੰਡੀਅਨ ਮਿਨਿਸਟਰੀ ਆਫ ਟੂਰਿਜ਼ਮ ਦੇ ਅਕੋਰਡਿੰਗ ਲਗਭਗ 1 ਲੱਖ ਅਫਰੀਕਨ ਮੈਡੀਕਲ ਐਜੂਕੇਸ਼ਨ ਜਾਂ ਹੋਰ ਕਾਰਨਾਂ ਕਰਕੇ ਹਰ ਸਾਲ ਇੰਡੀਆ ਆਉਂਦੇ ਹਨ। 2022 ਵਿੱਚ ਜੋ ਕੇਰਲਾ ਤੋਂ ਕੇਸ ਰਿਕਾਰਡ ਹੋਇਆ ਸੀ, ਉਹ ਲੜਕਾ ਵੀ ਖੁਦ ਕਦੀ ਅਫਰੀਕਾ ਨਹੀਂ ਗਿਆ ਸੀ, ਸਿਰਫ ਉਹ UAE ਵਿੱਚ ਕਿਸੇ ਅਫਰੀਕਨ ਵਿਅਕਤੀ ਦੇ ਕੰਟੈਕਟ ਵਿੱਚ ਆਇਆ ਸੀ। ਯਾਨੀ ਕਿ ਸਿਰਫ ਉਹਨਾਂ ਲੋਕਾਂ ਨੂੰ ਹੀ ਕੁਆਰੰਟਾਈਨ ਕਰਨ ਦੀ ਲੋੜ ਨਹੀਂ ਪਵੇਗੀ ਜੋ ਅਫਰੀਕਾ ਤੋਂ ਆ ਰਹੇ ਹਨ। ਉਹ ਲੋਕ ਵੀ ਰਿਸਕ ਵਿੱਚ ਹੋ ਸਕਦੇ ਹਨ ਜੋ ਕਿਸੇ ਵੀ ਹੋਰ ਕੰਟਰੀ ਤੋਂ ਇੰਡੀਆ ਆ ਰਹੇ ਹਨ। ਇੰਡੀਆ ਵਿੱਚ ਹਰ ਸਾਲ ਲਗਭਗ 20 ਲੱਖ ਲੋਕ ਰੈਗੂਲਰਲੀ ਟਰੈਵਲ ਕਰਦੇ ਹਨ। ਜੇਕਰ ਐਮਪੌਕਸ ਦੀ ਕਲੇਡ 1 ਨੂੰ ਇੰਡੀਆ ਵਿੱਚ ਫੈਲਣ ਤੋਂ ਰੋਕਣਾ ਹੈ ਤਾਂ ਸਾਨੂੰ ਸਾਰਿਆਂ ਦੇ ਹੀ ਟੈਸਟ ਕਰਨਾ ਪਵੇਗਾ, ਕਿਉਂਕਿ ਇੰਡੀਆ ਦੀ ਜਿੰਨੀ ਵੱਡੀ ਪਾਪੂਲੇਸ਼ਨ ਹੈ, ਇੱਥੇ ਐਮਪੌਕਸ ਵਾਇਰਸ ਨੂੰ ਫੈਲਣ ਲੱਗਿਆਂ ਜ਼ਿਆਦਾ ਟਾਈਮ ਨਹੀਂ ਲੱਗੇਗਾ, ਕਿਉਂਕਿ ਵੈਸੇ ਵੀ ਇਸ ਵਾਇਰਸ ਨੂੰ ਫੈਲਣ ਲੱਗਿਆਂ ਜ਼ਿਆਦਾ ਕੁਝ ਨਹੀਂ ਚਾਹੀਦਾ। ਮੰਕੀਪੌਕਸ ਵਾਇਰਸ ਇਨਫੈਕਟਡ ਇਨਸਾਨ ਜਾਂ ਜਾਨਵਰ ਦੇ ਟੱਚ ਵਿੱਚ ਆਉਣ ਨਾਲ ਹੀ ਨਹੀਂ, ਬਲਕਿ ਇਨਫੈਕਟਡ ਇਨਸਾਨ ਜਾਂ ਜਾਨਵਰ ਵੱਲੋਂ ਕਿਸੇ ਵੀ ਚੀਜ਼ ਨੂੰ ਟੱਚ ਕੀਤਾ ਹੋਵੇਗਾ ਤਾਂ ਉਸ ਚੀਜ਼ ਨੂੰ ਟੱਚ ਕਰਨ ਦੇ ਨਾਲ ਵੀ ਤੁਸੀਂ ਇਨਫੈਕਟ ਹੋ ਸਕਦੇ ਹੋ। ਡਾਟਾ ਦੱਸਦਾ ਹੈ ਕਿ ਇਸ ਵਾਇਰਸ ਨੂੰ ਜੇਕਰ ਡਾਰਕ, ਕੂਲ, ਲੋ ਹਿਊਮਿਡਿਟੀ ਵਾਲਾ ਇਨਵਾਇਰਨਮੈਂਟ ਮਿਲਦਾ ਹੈ ਤਾਂ ਇਹ ਕੱਪੜੇ, ਟੇਬਲ, ਗਲਾਸ ਵਰਗੀਆਂ ਚੀਜ਼ਾਂ 'ਤੇ 15 ਦਿਨ ਤੋਂ ਵੀ ਜ਼ਿਆਦਾ ਸਮੇਂ ਤੱਕ ਜਿੰਦਾ ਰਹਿ ਸਕਦਾ ਹੈ। ਜਾਣੀ ਕਿ ਹੋ ਸਕਦਾ ਹੈ ਕਿ ਕੋਈ ਇਨਫੈਕਟਡ ਇਨਸਾਨ 10 ਦਿਨ ਪਹਿਲਾਂ ਟ੍ਰੇਨ ਵਿੱਚ ਕਿਸੇ ਸੀਟ 'ਤੇ ਬੈਠਾ ਹੋਵੇ ਅਤੇ ਉਸ ਦਾ ਵਾਇਰਸ ਉੱਥੇ ਹੋਵੇ, ਜੋ ਉਸ ਸੀਟ ਉੱਪਰ ਬੈਠਣ ਵਾਲੇ ਹਰ ਇਨਸਾਨ ਨੂੰ ਇਨਫੈਕਟ ਕਰੇਗਾ। ਅਤੇ ਇੰਡੀਆ ਵਿੱਚ ਟ੍ਰੇਨਾਂ ਦੀ ਭੀੜ ਬਾਰੇ ਤਾਂ ਤੁਸੀਂ ਜਾਣਦੇ ਹੀ ਹੋ। ਹੁਣ ਦੱਸਦੇ ਹਾਂ ਇਸ ਵਾਇਰਸ ਤੋਂ ਇਨਫੈਕਟ ਹੋਣ ਬਾਰੇ। ਮੰਕੀਪੌਕਸ ਵਾਇਰਸ ਕਲੇਡ 1 ਅਤੇ ਕਲੇਡ 2 ਦੇ ਸਿਸਟਮ ਸੇਮ ਹੀ ਹੁੰਦੇ ਹਨ, ਪਰ ਕਲੇਡ 1 ਜ਼ਿਆਦਾ ਸੀਰੀਅਸ ਹੈ। ਦੋਵਾਂ ਕੇਸਾਂ ਵਿੱਚ ਵਾਇਰਸ ਦੇ ਕੰਟੈਕਟ ਵਿੱਚ ਆਉਣ ਤੋਂ ਲੈ ਕੇ ਫੁੱਲ ਬਲੋਨ ਇਨਫੈਕਸ਼ਨ ਬਣਨ ਤੱਕ ਸਰੀਰ ਮੇਨ 3 ਸਟੇਜਾਂ ਤੋਂ ਲੰਘਦਾ ਹੈ। ਸਟੇਜ 1 ਇਨਕਿਊਬੇਸ਼ਨ ਪੀਰੀਅਡ। ਇਸ ਦੌਰਾਨ ਵਾਇਰਸ ਤੁਹਾਡੇ ਸਰੀਰ ਵਿੱਚ ਐਂਟਰ ਹੋਣ ਤੋਂ ਬਾਅਦ ਇਹ ਪੀਰੀਅਡ 1 ਤੋਂ 2 ਹਫ਼ਤੇ ਤੱਕ ਰਹਿੰਦਾ ਹੈ, ਪਰ ਇਸ ਦੀ ਖਤਰਨਾਕ ਚੀਜ਼ ਇਹ ਹੈ ਕਿ ਇਸ ਦੌਰਾਨ ਬਾਡੀ ਵਿੱਚ ਕੋਈ ਵੀ ਸਿੰਪਟਮਸ ਨਜ਼ਰ ਨਹੀਂ ਆਉਂਦਾ। ਮਤਲਬ ਕਿ ਜੇਕਰ ਤੁਸੀਂ ਇਸ ਵਾਇਰਸ ਤੋਂ ਇਨਫੈਕਟ ਹੋ ਚੁੱਕੇ ਹੋ ਤਾਂ ਤੁਹਾਨੂੰ ਇਸ ਬਾਰੇ ਪਤਾ ਵੀ ਨਹੀਂ ਲੱਗੇਗਾ। ਸਟੇਜ 2 ਪ੍ਰੋਡਰੋਮ ਕਾਫੀ ਖਤਰਨਾਕ ਹੈ। ਇਸ ਸਟੇਜ ਵਿੱਚ ਤੁਹਾਨੂੰ ਐਮਪੌਕਸ ਦੇ ਅਰਲੀ ਸਿੰਪਟਮਸ ਦਿਖਣਾ ਸ਼ੁਰੂ ਹੋ ਜਾਂਦੇ ਹਨ, ਜਿਵੇਂ ਕਿ ਫੀਵਰ, ਵੀਕਨੈਸ, ਹੈਡੇਕ, ਗਲੇ ਵਿੱਚ ਸੋਜ ਤੇ ਖਾਂਸੀ। ਇਸ ਦੇ ਨਾਲ ਇੱਕ ਹੋਰ ਚੀਜ਼ ਹੈ ਜੋ ਬਾਕੀ ਕਿਸੇ ਵਾਇਰਸ ਵਿੱਚ ਨਹੀਂ ਹੁੰਦੀ, ਇਹ ਹੈ ਸੋਲਨ ਲਿੰਫ ਨੋਡਸ। ਜਿਵੇਂ ਕਿ ਕਿਸੇ ਨੂੰ ਅਲਸਰ ਹੋਣ ਦੇ ਕਾਰਨ ਗਲੇ ਵਿੱਚ ਦੇ ਹੇਠਾਂ ਇੱਕ ਗੰਢ ਜਿਹੀ ਹੋ ਜਾਂਦੀ ਹੈ, ਇਹ ਹੁੰਦੇ ਹਨ ਲਿੰਫ ਨੋਡਸ। ਜੇਕਰ ਤੁਹਾਨੂੰ ਵਾਇਰਲ ਫੀਵਰ ਹੈ, ਥਕਾਨ ਫੀਲ ਹੋਣ ਦੇ ਨਾਲ ਗਲੇ ਦੇ ਹੇਠਾਂ ਇੱਕ ਗੰਢ ਬਣ ਚੁੱਕੀ ਹੈ, ਤਾਂ ਬਹੁਤ ਜ਼ਿਆਦਾ ਚਾਂਸ ਹਨ ਕਿ ਤੁਹਾਨੂੰ ਐਮਪੌਕਸ ਵਾਇਰਸ ਨੇ ਇਫੈਕਟ ਕਰ ਦਿੱਤਾ ਹੈ। ਤੁਹਾਨੂੰ ਜਲਦ ਹੀ ਡਾਕਟਰ ਕੋਲ ਜਾਣਾ ਚਾਹੀਦਾ ਹੈ। ਜੇਕਰ ਤੁਸੀਂ ਘਰੇਲੂ ਨੁਸਖੇ ਕਰਦੇ ਹੋਏ ਲੇਟ ਹੋਏ ਤਾਂ ਤੁਸੀਂ ਜਾ ਸਕਦੇ ਹੋ ਇੱਕ ਹੋਰ ਖਤਰਨਾਕ ਸਟੇਜ ਵਿੱਚ। ਸਟੇਜ 3 ਰੈਸ਼ਿੰਗ, ਜਿਸ ਵਿੱਚ ਸਾਰੇ ਸਰੀਰ 'ਤੇ ਮੈਕਿਊਲ ਤੋਂ ਬਾਅਦ ਪੈਪਿਊਲਸ ਹੋ ਜਾਣਗੇ ਅਤੇ ਉਹਨਾਂ ਵਿੱਚ ਰੇਸ਼ਾ ਭਰਨ ਲੱਗ ਜਾਵੇਗਾ, ਜਿਸ ਨੂੰ ਕਿਹਾ ਜਾਂਦਾ ਹੈ ਵੈਸੀਕਲਸ, ਜੋ ਕਿ ਬਹੁਤ ਜ਼ਿਆਦਾ ਦਰਦਨਾਕ ਹੁੰਦਾ ਹੈ। ਇਸ ਤੋਂ ਬਾਅਦ ਤੁਸੀਂ ਆਪਣੀ ਫੈਮਿਲੀ, ਦੋਸਤਾਂ ਅਤੇ ਆਂਢ ਗੁਆਂਢ ਦੇ ਲੋਕਾਂ ਵਿੱਚ ਇਹ ਵਾਇਰਸ ਫੈਲਾਉਣ ਲਈ ਜ਼ਿੰਮੇਵਾਰ ਹੋ ਸਕਦੇ ਹੋ। ਜੇਕਰ ਕਿਸੇ ਨੂੰ ਐਮਪੌਕਸ ਵਾਇਰਸ ਇਫੈਕਟ ਕਰ ਲੈਂਦਾ ਹੈ ਤਾਂ ਉਸ ਨੂੰ WHO ਵੱਲੋਂ ਦਿੱਤੀਆਂ ਗਈਆਂ ਗਾਈਡਲਾਈਨਸ ਫੋਲੋ ਕਰਨੀਆਂ ਚਾਹੀਦੀਆਂ ਹਨ। ਸਭ ਤੋਂ ਪਹਿਲਾਂ ਉਸ ਨੂੰ ਆਈਸੋਲੇਟਡ ਕਰੋ ਅਤੇ ਉਸ ਨਾਲ ਉਸ ਸਮੇਂ ਤੱਕ ਕੋਈ ਕੰਟੈਕਟ ਨਾ ਕਰੋ ਜਦੋਂ ਤੱਕ ਸਾਰੀ ਸਕਿਨ ਠੀਕ ਹੋ ਕੇ ਨਵੀਂ ਹੈਲਦੀ ਸਕਿਨ ਡਿਵੈਲਪ ਨਾ ਹੋ ਜਾਵੇ। ਇਸ ਨਾਲ ਦੂਸਰਿਆਂ ਵਿੱਚ ਇਹ ਵਾਇਰਸ ਨਹੀਂ ਫੈਲੇਗਾ। ਵੈਸੇ ਤਾਂ ਮੰਕੀਪੌਕਸ ਵਾਇਰਸ ਲਈ ਕਾਫੀ ਪਾਵਰਫੁਲ ਵੈਕਸੀਨ ਖੋਜ ਲਈ ਗਈ ਹੈ। ਇਟਸ ਕਾਲ MVABN। ਦੁੱਖ ਵਾਲੀ ਗੱਲ ਇਹ ਹੈ ਕਿ ਕੋਵਿਡ ਵਾਂਗ ਹੀ USA ਵੱਲੋਂ 2022 ਵਿੱਚ ਐਮਪੌਕਸ ਦੇ ਆਊਟਬ੍ਰੇਕ ਦੇ ਸਮੇਂ ਦੁਨੀਆ ਦੀ 80% ਵੈਕਸੀਨ ਹੋਲਡ ਕਰ ਲਈ ਗਈ ਸੀ, ਜਦੋਂ ਕਿ ਅਫਰੀਕਾ ਵਿੱਚ ਸਿਰਫ ਲਗਭਗ 32,000 ਕੇਸ ਹੀ ਰਜਿਸਟਰ ਹੋਏ ਸੀ। WHO ਦਾ ਸਭ ਤੋਂ ਵੱਡਾ ਫਾਈਨੈਂਸ਼ੀਅਲ ਸਪੋਰਟਰ USA ਹੈ। ਕਿੱਥੇ ਤਾਂ WHO ਨੂੰ ਅਫਰੀਕਾ ਵਿੱਚ ਵਧਦੇ ਹੋਏ ਕੇਸਾਂ ਨੂੰ ਰਿਲੀਫ ਦੇਣ ਲਈ ਵੈਕਸੀਨ ਦੇਣੀ ਚਾਹੀਦੀ ਸੀ, ਉਲਟਾ ਜਿਨ੍ਹਾਂ ਨੂੰ ਜ਼ਰੂਰਤ ਨਹੀਂ ਸੀ ਉਹ ਵੈਕਸੀਨ ਹੋਲਡ ਕਰਕੇ ਬੈਠੇ ਹੋਏ ਸਨ। ਪਰ ਹੁਣ ਇਸ ਵਾਰ ਯੂਰਪੀਅਨ ਕਮਿਸ਼ਨ ਦੀ ਹੈਲਥ ਐਮਰਜੈਂਸੀ ਪ੍ਰੀਪੇਅਰਡਨੈਸ ਰਿਸਪੌਂਸ ਅਥਾਰਟੀ ਫਾਈਨਲੀ ਅਫਰੀਕਾ ਨੂੰ 2.50 ਲੱਖ ਵੈਕਸੀਨ ਡੋਨੇਟ ਕਰਨ ਵਾਲੀ ਹੈ, ਜੋ ਕਿ WHO ਅਤੇ USA ਨੂੰ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ। ਪਰ ਹਰ ਵਾਰ ਦੀ ਤਰ੍ਹਾਂ ਅਫਰੀਕਾ ਦੀ ਪ੍ਰੋਬਲਮ USA ਦੀ ਪ੍ਰੋਬਲਮ ਨਹੀਂ ਹੈ। ਪਰ ਇਸ ਦਾ ਕੀ ਫਾਇਦਾ? ਤੁਸੀਂ ਆਪਣੇ ਲੋਕਾਂ ਲਈ ਤਾਂ ਵੈਕਸੀਨ ਅਰੇਂਜ ਕਰ ਰੱਖੀ ਹੈ, ਪਰ ਜਦੋਂ ਤੱਕ ਬਿਮਾਰੀ ਦਾ ਰੂਟ ਹੀ ਫਿਕਸ ਨਹੀਂ ਹੋਵੇਗਾ ਤਾਂ ਬਿਮਾਰੀ ਤਾਂ ਜੜ ਤੋਂ ਕਦੀ ਖਤਮ ਹੀ ਨਹੀਂ ਹੋਵੇਗੀ। ਇੱਥੇ ਮੇਨ ਜੜ ਅਫਰੀਕਾ ਹੀ ਹੈ, ਜਿਸ ਦੀ ਮਦਦ ਕਰਕੇ ਬਿਮਾਰੀ ਜੜ ਤੋਂ ਠੀਕ ਕਰਨਾ ਸਾਰੇ ਦੇਸ਼ਾਂ ਦੀ ਜ਼ਿੰਮੇਵਾਰੀ ਹੈ। ਇਸ ਦੇ ਨਾਲ ਹੀ ਸਾਨੂੰ ਸਾਰਿਆਂ ਨੂੰ ਤਿਆਰ ਰਹਿਣਾ ਹੋਵੇਗਾ ਤਾਂ ਕਿ ਅਸੀਂ ਇਸ ਵਾਇਰਸ ਨੂੰ ਫੈਲਣ ਤੋਂ ਰੋਕ ਸਕੀਏ। ਇਹ ਵੀਡੀਓ ਜਿੰਨਾ ਹੋ ਸਕੇ ਆਪਣੇ ਫਰੈਂਡਸ ਜਾਂ ਫੈਮਿਲੀ ਮੈਂਬਰਾਂ ਨੂੰ ਸ਼ੇਅਰ ਕਰੋ
ਤਾਂ ਕਿ ਅਵੇਅਰਨੈਸ ਫੈਲ ਸਕੇ ਅਤੇ ਸਾਰਿਆਂ ਨੂੰ ਐਮਪੌਕਸ ਬਾਰੇ ਪੂਰੀ ਜਾਣਕਾਰੀ ਮਿਲ ਸਕੇ। तो वीडियो ਨੂੰ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਸ਼ਾਨਦਾਰ ਵੀਡੀਓ ਵਿੱਚ।